स्वागत है किसान वीरों तुहाडा सिद्क डेयरी फार्मिंग दे विच। किसान वीरों अज जिहड़ी वीडियो बना रहे हैं पिंड बाजाखाना, इहनू तहसील जैतो पैंदी है ते जिला फरीदकोट। बाजाखाना दसो रोड दे उत्ते पिंड है जिहड़ा कोटकपुरे तो बठिंडे नू वाया बाजाखाना होके लंघदे हो, रोड इस इत्थों दी लंघदा है ते रोड दे उत्ते बाई दा घर है। अज दी वीडियो च इक मीनी मझ बाई ने विकाऊ कीती है, बिलकुल ताजी सूई ते कट्टी नू इहने जन्म दित्ता। कट्टी तुसीं देख सकदे हो चंगे खुले हड्डां पैरां दी है, क्योंकि मां इहदी चंगे वड्डे ढांचे दी है। सो बिलकुल ताजी सूई भी मझ तुहानू दिखाउणी है, इहदे बारे डिटेल पुछांगे। पहलां तुहानू थण ते हवाना मैं दिखा दिंदा, क्योंकि जो तोरांगे हवाना उदों वी वैसे दिस जाणा, पर थण दा साइज तुसीं देख सकदे हो बहुत सोहणा थण, अगला भी ते पिछला भी। इहदे नाल बच्चा इह कट्टी है, दसो वड्डे ढांचे दी कट्टी है। आओ डिटेल इहदे बारे पुछगे वीर तों ते फिर तुहानू तोर के दिखावांगे। जिहनू पसंद आ जू बाजेखाने पहुँच के आपदी तसली कर लो जी, ते आपदी तसली ना खरीद लो। ਬਾਈ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ, ਨਾਮ ਦੱਸੋ ਬਾਈ। ਮਨਪ੍ਰੀਤ ਸਿੰਘ ਵੀਰ। ਠੀਕ ਹੈ ਮਨਪ੍ਰੀਤ ਬਾਈ, ਅੱਜ ਜਿਹੜੀ ਇਹ ਮੱਝ ਵੇਚਣੀ ਆ ਆਪਾਂ। ਹਾਂਜੀ ਹਾਂਜੀ ਵੀਰ, ਇਹ ਕਿੰਨਵਾਂ ਸੂਆ? ਇਹ ਚੌਥਾ ਸੂਆ ਸੂਈ ਹੈ ਵੀਰ ਆਪਣੇ ਕੋਲੇ, ਦੂਜੇ ਸੂਏ ਲਈ ਸੀ ਆਪਾਂ। ਠੀਕ ਹੈ, ਚੌਥਾ ਸੂਆ ਆਪਣੇ ਕੋਲੇ ਸੂਈ ਹੈ, ਦੂਜੇ ਸੂਏ ਖਰੀਦੀ ਸੀ। ਹਾਂਜੀ ਅੱਛਾ, ਇਹ ਉਦੋਂ ਵੀ ਇਦਾਂ ਹੀ ਵੱਡੇ ਢਾਂਚੇ ਦੀ ਸੀ? ਵੱਡੇ ਢਾਂਚੇ ਦੀ ਸੀ ਵੀਰ, ਇਹ ਤਾਂ 4 ਸਾਢੇ 3 4 ਸਾਲਾਂ ਦੀ ਹੋ ਕੇ ਬਣੀ ਸੀਗੀ। ਠੀਕ ਹੈ, ਤੇ ਆਪਾਂ ਨੂੰ ਗਰੰਟੀ ਤੇ ਮਿਲੀ ਸੀ ਪੂਰੀ ਮੈਂ। ਠੀਕ ਹੈ, ਤੇ ਹੁਣ ਵੀ ਗਰੰਟੀ ਤੇ ਆ ਖੋਲੇ। ਠੀਕ ਹੈ, ਚੌਥਾ ਸੂਆ ਐਦਕੀ ਸੂਈ ਹੈ, ਬੱਚਾ ਕੱਟੀ ਦਿੱਤੀ ਹੈ, ਤੇ ਕੱਟੀ ਦਾ ਪਤਾ ਕਿਹੜੇ ਬੁੱਲ ਦੀ ਹੈ? ਨਹੀਂ ਨਹੀਂ ਵੀਰ, ਆਪਣਾ ਸਰਕਾਰੀ ਸੀਮਨ ਹੀ ਲੱਗਿਆ। ਸਰਕਾਰੀ ਸੀਮਨ ਭਰਾਇਆ ਸੀ, ਪਤਾ ਨਹੀਂ ਵੀ ਕਿਹੜੇ ਬੁੱਲ। ਹਾਂਜੀ ਹਾਂਜੀ ਹਾਂਜੀ, ਠੀਕ ਹੈ। ਅੱਛਾ, ਇਹਨੂੰ ਟਾਈਮ ਕਿੰਨਾ ਕੁ ਗਿਆ ਸੂਈ ਨੂੰ ਬਈ? ਇਹ ਵੀਰੇ 9 ਕੁ ਵਜੇ ਸੂਈ ਹੈ, ਤੇ ਜੇਰ ਹੁਣੇ ਹੀ ਪਈ ਹੈ ਦੀ ਉਹ ਪਈ ਉੱਚਾ। ਠੀਕ ਹੈ, ਜੇਰ ਹਜੇ ਇੱਥੇ ਹੀ ਰੱਖੀ ਵੀ ਹੈ। ਹਾਂਜੀ ਹਾਂਜੀ ਰੱਖੀ। 2 ਵੱਜ ਗਏ ਜਾਨੀ 9 ਵਜੇ ਦੀ ਸੂਈ। ਹਾਂ 9 ਕੁ ਵਜੇ ਦੀ ਸੂਈ। ਦੁੱਧ ਦਾ ਕੀ ਰਿਕਾਰਡ ਰਿਹਾ? ਰਿਕਾਰਡ ਵੀਰ ਆਪਾਂ 16 ਕਿਲੋ ਚੋਇਆ ਆਪ ਖੁੱਲਾ। ਠੀਕ ਹੈ, ਆਪਣਾ ਫੀਡ ਘਰ ਦੀ ਬਣਵਾ ਕੇ ਪਾਉਨੇ ਆ। ਠੀਕ ਹੈ, ਤੇ ਆਪਾਂ 15 ਕਿਲੋ ਦੀ ਗਰੰਟੀ ਲੈਣੀ ਹੈ ਜੀ। ਠੀਕ ਹੈ, ਰੇਟ ਇਹਦਾ ਕੀ ਰੱਖੇਗਾ? ਰੇਟ ਫਿਰ ਫੋਨ ਤੇ ਦਾ ਕਰ ਲਾਂਗੇ। ਖੋਲੀ ਨੂੰ ਦੱਸੋ, ਚੌਥਾ ਸੂਆ ਵੀਰ ਕਹਿੰਦਾ ਸੂਈ ਹੈ, ਤੇ ਜਦੋਂ ਲਿਆਂਦੀ ਹੈ ਉਦੋਂ ਦੂਜਾ ਸੂਆ ਸੀ, 2 ਸੂਏ ਵੀਰ ਨੇ ਚੋਲੇ ਆ ਇਹਦੇ। ਪਹਿਲਾ ਸੂਆ ਬਾਈ ਕਹਿੰਦਾ ਵੀ ਇਹ ਵੱਡੀ ਉਮਰ ਦੇ ਵਿੱਚ ਹੀ ਜਿਹੜਾ ਉਹ ਸੂਈ ਸੀ, ਬਾਕੀ ਤੁਸੀਂ ਢਾਂਚੇ ਤੋਂ ਉਮਰ ਜਿਹੜੀ ਉਹ ਪਸ਼ੂ ਦੀ ਆਪ ਸਮਝਣੀ ਹੈ। ਦੁੱਧ ਚੰਗਾ ਦੁੱਧ ਬਾਈ ਕਹਿੰਦਾ ਦਿੱਤਾ, ਤੇ 15 ਕਿਲੋ ਦੀ ਗਰੰਟੀ ਤੇ ਵੀਰ ਕਹਿੰਦਾ ਇਹ ਮੱਝ ਦੇ ਦਿਆਂਗੇ। ਠੀਕ ਹੈ, ਖਾਣ ਪੀਣ ਦੀ ਖੁੱਲੀ ਹੈ, ਇਹਦੀ ਕੱਟੀ ਵੀ ਦੋਸਤੋ ਖੁੱਲੇ ਡੁੱਲੇ ਸਰੀਰ ਦੀ ਹੈ। ਖਾਣ ਪੀਣ ਦੀ ਬਾਈ ਕਹਿੰਦਾ ਖੁੱਲੀ ਹੈ, ਜਿਹੜਾ ਕੁਛ ਪਾਉਂਗੇ ਉਹੀ ਖਾ ਲੈਂਦੀ ਹੈ, ਬਾਕੀ ਤੁਸੀਂ ਗੱਲਬਾਤ ਕਰ ਲਿਓ ਜੇ ਸੌਦਾ ਹੋ ਜਾਂਦਾ, ਬੇਸ਼ੱਕ ਇਸ ਡੀਲ 'ਤੇ ਵੀ ਕਰ ਲਿਓ ਵੀ 15 ਕਿਲੋ ਵੀਰ ਤੁਹਾਨੂੰ ਦੁੱਧ ਤਿਆਰ ਕਰ ਦੂਗਾ, ਸੌਦਾ ਤੁਸੀਂ ਕਰਨਾ। ਕੱਟੀ ਨੂੰ ਇਹਨੇ ਜਨਮ ਦਿੱਤਾ, ਥਣ ਹਵਾਨਾ ਮੈਂ ਤੁਹਾਨੂੰ ਪਹਿਲਾਂ ਦਿਖਾਤਾ, ਜੇਰ ਇਹਦੀ ਕੰਪਲੀਟ ਪੈ ਗਈ ਦੋਸਤੋ, ਇਸ ਗੱਡੀ 'ਚ ਸਿੱਟੀ ਹੈ, ਸਿੰਘ ਇਹਦੇ ਦੋਨੇ ਹਿਲਦੇ ਆ। ਸੋ ਧੰਨਵਾਦ ਵੀਡੀਓ ਦੇਖਣ ਵਾਸਤੇ, ਜਿਹਨੂੰ ਇਹ ਮੱਝ ਚੰਗੀ ਲੱਗਦੀ ਉਹ ਵੀਰ ਕੰਟੈਕਟ ਕਰਕੇ ਬਾਈ ਨਾਲ ਖਰੀਦ ਸਕਦਾ। ਧੰਨਵਾਦ।